और सिखो मैं तुहानू एक बेनती करा, कई मैं बड़ा कौड़ा जहा लगता जे, पर मैं कहना भी लाइव भी चलता पाया, दुनिया भी पता लगे, मैं कहना भी दुनिया के बच्चे ना इको एक कौम ऐसी है जिन्हू संविधान रिटन दे विच किरपान रखने की परमिशन दिंदा है दुनिया के अंदर। हुण तुसी कहोगे भी दुनिया की गल पहले भारत की कर ला, चलो मैं भारतीय संविधान की गल कर लैना। मैं जे तुसी भारतीय संविधान की गल करोगे ना ते उहदे विच बकायदा रिटन के अंदर दर्ज है किरपान धारण करना और लेकर चलना सिख धर्म का अंग माना जाएगा। सिर्फ सिखां नूं किरपान रखण दी परमिशन है। ते गजब दी गल है जिन्हां नूं परमिशन है वह ते रखदे नहीं पए, ते ध्यान दिया जे जिन्हां नूं डंडा रखण दी परमिशन नहीं, अगलिया ने जखीरे जोड़ के रखे है जखीरे। हकीकत जे पिछले दिनों के अंदर एक वीर ने बकायदा आर टी आई पाई भी जो आर एस एस को हथियार है कि यह थाणियां दे रिकॉर्ड दे विच दर्ज है, तो जवाब आया नहीं दर्ज। आको सतनाम श्री जिन्हों ते परमिशन है उन्होंने घर के कृपाना नहीं जे लभदियां पईयां, सच है। तो जिन्होंने परमिशन नहीं अगलिया ने खजाने जोड़ जोड़ के रखे, अगले कहते पता नहीं कदों मौका आके बन जाए, तो तुहानू ते संविधान परमिशन दिंदा प्यारे हो। आको सतनाम श्री वाहेगुरु। तो जे फिर कहो तो मैं फिर पढ़ दिया, तो कई पुछणगे कित्थे लिखिया आर्टिकल 25 दे विच, ध्यान दिया जी आर्टिकल 25 दे विच लिखिया हुआ है किरपान धारण करना और लेकर चलना सिख धर्म का अंग माना जाएगा। ध्यान दिया जे जिन्हों परमिशन है वह क्यों ना रखन भी आको सतनाम श्री वाहेगुरु। गुरु ने सानू बख्शी, संविधान ने सानू ध्यान दिया जे संविधान ने सानू कानूनी मानता दिती, गुरु ने किरपान बख्शी, संविधान ने सानू कानूनी मानता दिती, ते साडी किरपान नू कौन रोक सकदा। आको सतनाम श्री वाहेगुरु। मैं तुहानू एक छोटी जी गल सुणाउणा, मैं शायद तुहाडे नाल कितें सांझ पाई होवे। मैं ना एक दिन पटियाले नू जावां, पटियाले नू, ते पटियाले नू जाण दे दौरान गड्डी रोकी, ते गड्डी उन्होंने रोकी कहिंदे जी चैकिंग होनी है। मैं कहा चलो कोई ना तुसीं चैकिंग कर लो भी थोड़ा अपना कोई सिस्टम होवेगा। गड्डी दी डिग्गी खोल के कहिंदा बाई जी आ दो किरपाना काते रखियां ने। मैं कहा जी एक सिख नूं तुसीं पुछ दो भी किरपान काते रखियां ने, ये तो कोई तुक नहीं बनती। कहिंदा नहीं इस तरह तुसीं रख नहीं सकदे। नाल दे नूं कहिंदा कहिंदा जी बाहर कढो। मैं कहा जनाब तुसीं बाहर कढाओ पर एक चीज़ का चेता रखिया जे मेरा तो जाना कोई नहीं, मैं कड़ी वर्दी पाई भी जिहड़ी तुसीं मेरी वर्दी लहा लोगे, मैं कोई वर्दी तो पाई नहीं भी मैनू कोई लैन हाजिर करवा देगा, ना मेरी कोई इंडस्ट्री चलती है भी जिहदी कोई तार कटा देगा भी रात मेरा काम खड़ जाना, मेरा तो काम खड़ना नहीं। मैं तो प्रचारक हाँ, एक स्टेज तो बोलने मना कर दोगे अगले पिंड जाके बोलांगा, अगले पिंड चो मना कर दोगे अपने घर के बह के बोलांगा। मैं तो गुरु नानक के घर का कुकर हाँ, मैं तो बोली जाना। अगो सतनाम श्री वाहेगुरु। पर मैं क्या मेरी बेनती जे तुम रोक दे पे हो पर कसूते फस जाना। तो दो चीज़ा ने कहते हैं सुनया है जी लोगों को, कहते डाक्टर ते पुलिस वाले जिन्ना डराउण उन्ना ही पैसा बनता है ना। डाक्टर भी बड़ा डराउंदा कहिंदा ना अजे छुट्टी ना कराओ, इहदी जे तुसीं छुट्टी लई करवा फिर ना कहा जे कोई भाणा वापर गया ते अपनी जिम्मेवारी ते। बंदा कहिंदा महाराज तुसीं चार दिन होर रखो। आको सतनाम श्री ओ बोलो बई हुंदा कि नहीं हुंदा। अगला कहिंदा महाराज चार दिन होर रखो इन्ना ना डराओ, जदों तुहाडी तसल्ली हो जाए ना साडा बंदा उदों पा दिया जे घरे घल दिया जे असीं ते तुहाडे ते डिपेंड हो गए। तो तुम यही चीज देख लो प्रशासन के दौरान भी इंज ही होंगे, बोलो भाई है ना। मैं क्या देखो तुम कहते रहे हो पर तुहानू पता होना चाहिए भी जे किरपान मैं लैके जा रहा वहां तो मेरे को कानूनी मानता है। कहना कानूनी मानता बखाओ, कानूनी मानता बखाओ। मैं क्या आर्टिकल 25 के दर्ज है जिंकी सहु खा के तुम वर्दी पाई है ना, जे संविधान की सहु खा के तुम वर्दी पाई है ना। मैं कहो संविधान के रिटन दर्ज है किरपान धारण करना और लेकर चलना सिख धर्म का अंग माना जाएगा। तुम मैनू जनाब रोक नहीं सकते क्योंकि संविधान मैनू इस गल की परमिशन दिता है। नाल दी नाल ही उन्हें कह दिता कहिंदा चलो जी कोई नहीं तुम गड्डी लैके चले जाओ। तो जे मैनू इस चीज़ की नॉलेज ना होंगी, मैं संविधान ना पढ़िया होंगे फिर की होना सी। महाराज जान दो किरपाना रख लो, की कहना सी किरपाना रख लो जनाब, कृपाना रख लो, मैनू जान दियो बेनती जे मेरी, बड़े अगे रजेवे ने बड़े काम ने, करो माड़ी जी कृपा, तुसी अफसर बंदे हो, कहना पैना सी ना। मैं क्यों कहांगा मैं गलत नहीं हाँ। अपने पिंडा विच ते अखाण बड़ा प्रचलित है पल्ले होवे सच ते कोठे चढ़ के नच, ते जे पल्ले साढ़े सच होवे कानूनी मानता होवे ते मैं सिख होवां ते मेरी कृपान पाउण ते पाबंदी कौन लावे भी। आको सतनाम श्री वाहेगुरु। हुण ध्यान दे के सुनिया जे सिखो, मैं तां बेनती करदा वा, पातशाह कहिंदे भी सुना को कविता, पर पातशाह कहिंदे कविता मनोरंजन नहीं हुंदी, कविता असल दे विच बड़ा वड्डा हथियार हुंदी है जिहदे विच प्रो के दस्सिया जांदा है भी हाकम दुनिया दे नाल धक्का किवें करदे पए ने,
ਕਹਿੰਦਾ ਜੀ ਇਹ ਕੰਮ ਸਾਥੋਂ ਨਹੀਂ ਹੋਣਾ। ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੜੇ ਡਰ ਤੇ ਮਰ ਜਾਊ, ਮੁਗਲੋਂ ਸੇ ਕੈਸੇ ਲੜ ਪਾਊ। ਪਾਤਸ਼ਾਹ ਕਹਿੰਦੇ ਫਿਰ ਸਾਰੇ ਕਰੋ ਇਕੱਠੇ, ਜਿਨ੍ਹਾਂ ਨੂੰ ਦੁਨੀਆ ਕਹਿੰਦੀ ਸੀ ਨੀਵੀਆਂ ਜਾਤੀਆਂ, ਮੈਨੂੰ ਮਾਫ ਕਰ ਦਿਓ ਜੇ ਮੇਰੀ ਨਜ਼ਰ ਵਿੱਚ ਕੋਈ ਨੀਵਾਂ ਨਹੀਂ ਹੈ, ਦੁਨੀਆ ਕਹਿੰਦੀ ਸੀ ਨੀਵੀਆਂ ਜਾਤੀਆਂ ਜਿਨ੍ਹਾਂ ਦੇ ਵਿੱਚ ਸਾਰੇ ਹੀ ਆ ਜਾਂਦੇ ਸੀ। ਹੁਣ ਆਖਣ ਤੇ ਕਈਆਂ ਨੂੰ ਥੋੜ੍ਹੀ ਤਕਲੀਫ ਹੋ ਸਕਦੀ ਹੈ, ਪਰ ਸਾਰੀ ਮੈਂ ਸ਼ਬਦ ਵਰਤਣ ਲੱਗਾ ਵਾਂ, ਉਹਦੇ ਵਿੱਚ ਹੀ ਜੇ ਦੇਖਿਆ ਜਾਵੇ ਤੇ ਜੱਟ ਵੀ। ਹੁਣ ਕਈਆਂ ਨੇ ਕਹਿਣਾ ਲਓ ਜੀ ਜੱਟ ਨੂੰ ਕਿਵੇਂ ਕਹਿਤਾ, ਤੇ ਮੈਂ ਪੁੱਛਾਂ ਵੀ ਇਹ ਜਨਰਲ ਦੇ ਵਿੱਚ ਆਏ ਕਦੋਂ ਸੀ ਤੇ ਆਪਣੇ ਆਪ ਕਲੀਅਰ ਹੋ ਜਾਏਗਾ, ਹਨਾ। ਚਲੋ ਖੈਰ ਮੈਂ ਇਸ ਮੁੱਦੇ ਨੂੰ ਅੱਜ ਨਹੀਂ ਛੇੜਨਾ, ਪਰ ਸਾਰੇ ਹੀ ਆਪਾਂ ਧਿਆਨ ਦਿਆ ਜੇ ਜਿੰਨੇ ਵੀ ਸੀ, ਭਾਵੇਂ ਉਹ ਲੁਖਾਰ ਭਾਵੇਂ ਸੁਨਾਰ, ਜੋ ਵੀ ਕਿੱਤਾ ਕਰਦੇ ਸੀ, ਜੋ ਵੀ ਛਿੰਬੇ, ਸਭ ਇਕੱਠੇ ਹੋ ਗਏ। ਪਾਤਸ਼ਾਹ ਕਹਿੰਦੇ ਵੀ ਪਹਿਲਾਂ ਤੇ ਤੁਹਾਡਾ ਜਿਹੜਾ ਆਪਸੀ ਭੇਦਭਾਵ ਹੈ ਮੈਂ ਇਹ ਖਤਮ ਕਰਾਂ। ਕਿਵੇਂ ਖਤਮ ਹੋਣਾ ਹੈ? ਪਾਤਸ਼ਾਹ ਕਹਿੰਦੇ ਇੱਕ ਬਾਟੇ ਨੂੰ ਜਦੋਂ ਮੂੰਹ ਲਵਾਵਾਂਗੇ ਨਾ, ਇੱਕ ਪਿਓ ਦੇ ਸਾਰੇ ਬੱਚੇ ਹੋਵੋ ਤੇ ਫਿਰ ਭਾਂਡਾ ਵੀ ਤੇਕ ਹੋਣਾ ਚਾਹੀਦਾ ਨਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਕਹਿੰਦੇ ਤੁਹਾਡੇ ਭੇਦਭਾਵ ਮੈਂ ਖਤਮ ਕਰਾਂ, ਤੇ ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਲੱਗਾ ਜੇ ਸੁਣਾਉਣ। ਮੰਨ ਲਓ ਵੀ ਤੁਹਾਡੇ ਪਿੰਡ ਹੋਣਾ ਅੰਮ੍ਰਿਤ ਸੰਚਾਰ ਤੇ 100 ਪ੍ਰਾਣੀ ਹੋ ਗਿਆ, ਮੰਨ ਲਓ, ਮੰਨ ਨਹੀਂ ਲਓ 100 ਤੇ ਤੁਸੀਂ ਦੀਵਾਨ ਚ ਨਹੀਂ ਇਕੱਠੇ ਹੁੰਦੇ, ਅੰਮ੍ਰਿਤ ਸੰਚਾਰ ਤੇ 100 ਕਿੱਥੋਂ ਇਕੱਠਾ ਹੋ ਜਾਣਾ? ਸੱਚ ਹੈ, ਆਸ ਕਰਦਾ ਵਾਂ ਵੀ ਖੋਇਆ ਕਰੋ। ਤੁਹਾਡੇ ਪਿੰਡ ਦੇ ਵਿੱਚ ਬੜੇ ਸੋਹਣੇ ਸੋਹਣੇ ਸਮਾਗਮ ਹੁੰਦੇ ਨੇ, ਕੋਸ਼ਿਸ਼ ਕਰਿਆ ਕਰੋ ਵੀ ਸਮਾਂ ਕੱਢ ਕੇ ਆਇਆ ਕਰੋ। ਚਲੋ ਖੈਰ, ਮੰਨ ਲਓ ਵੀ 100 ਪ੍ਰਾਣੀ ਹੈ ਤੇ ਖੰਡੇ ਬਾਟੇ ਦੀ ਪਹੁਲ ਦੇਣੀ ਹੈ, ਤੇ ਜਦੋਂ ਅੰਦਰ ਜਿਵੇਂ ਆਹ ਹਾਲ ਹੈ ਜਿਹੜਾ ਸੱਜੇ ਹੱਥ ਗੁਰਦੁਆਰਾ ਸਾਹਿਬ ਹੈ ਇਹ ਹਾਲ ਹੈ, ਤੇ ਜਦੋਂ ਪੰਜ ਪਿਆਰੇ ਅੰਮ੍ਰਿਤ ਸੰਚਾਰ ਕਰਵਾਉਣ ਦੇ ਲਈ ਸਾਰੀ ਜੋ ਮਰਿਆਦਾ ਹੈ ਉਹ ਕੰਪਲੀਟ ਕਰਦੇ ਨੇ ਨਾ, ਤੇ ਸਾਰਿਆਂ ਨੂੰ ਕਹਿੰਦੇ ਕਹਿੰਦੇ ਵੀ ਬਿਲਕੁਲ ਲਾਈਨ ਬਣਾ ਕੇ ਖੜੇ ਹੋ ਜਾਓ, ਪੂਰੇ ਐਨ ਚਾਰ ਚ ਫੇਰੇ। ਉਹ ਅੰਦਰ ਇੱਕ ਲਾਈਨ ਬਣ ਗਈ 100 ਬੰਦੇ ਦੀ, ਚੇਤੇ ਰੱਖਿਆ ਜੇ ਜਿਹਦੇ ਮੂੰਹ ਨੂੰ ਪਹਿਲਾ ਬਾਟਾ ਲੱਗ ਗਿਆ, ਜਿਹਦੇ ਮੂੰਹ ਨੂੰ, ਉਹ ਤੇ ਕਹਿੰਦਾ ਜਿੱਥੇ 5 ਘੁੱਟਾਂ ਭਰਨੀਆਂ 7 ਹੀ ਭਰ ਲਾ, ਹਨਾ। ਕਹਿੰਦਾ ਤਿਆਰ ਹੋਇਆ, ਪਹਿਲਾਂ ਮੈਂ ਇੱਕ ਨੰਬਰ ਤੇ ਬੈਠਾ ਸਾਂ, ਵਧੀਆ ਖੋ ਗਿਆ, ਹੁਣ ਤੇ ਇੱਕ ਦੂਜੇ ਦੇ ਮੂੰਹ ਲੱਗਾ ਹੀ ਗਾਹਾਂ ਜਾਊਗਾ, ਹਨਾ। ਕਿਤੇ ਹੋ ਸਕਦਾ ਵੀ 1% ਕੀੜਾ ਅੰਦਰ ਆ ਜਾਵੇ, ਵੀ ਮੈਂ ਤੇ ਖੜਾ ਸੀ 1 ਨੰਬਰ ਦੇ ਉੱਪਰ, ਪਹਿਲਾਂ ਘੁੱਟਾਂ ਭਰ ਲਈਆਂ, ਹੁਣ ਤੇ ਇੱਕ ਦੂਜੇ ਦੇ ਮੂੰਹ ਲੱਗਾ ਜਾਊਗਾ। ਚੇਤੇ ਰੱਖਿਆ ਜੇ 100 ਪ੍ਰਾਣੀ ਹੈ ਨਾ, ਜਦੋਂ 100 ਦੇ ਮੂੰਹ ਨੂੰ ਲਵਾ ਕੇ ਫਿਰ ਉਹ 100 ਦੇ ਮੂੰਹ ਨੂੰ ਲੱਗਾ ਬਾਟਾ, ਫਿਰ ਪਹਿਲੇ ਦੇ ਮੂੰਹ ਨੂੰ ਲਾਇਆ ਜਾਂਦਾ ਨਾ, ਕਹਿੰਦੇ ਭਰ ਘੁੱਟਾਂ, ਮੈਨੂੰ ਲੱਗਦਾ ਉਹ ਵੀ ਕੀੜਾ ਮਰ ਜਾਂਦਾ ਜਿਹੜਾ ਥੋੜ੍ਹੀ ਦੇਰ ਪਹਿਲਾਂ ਹੀ ਅਜੇ ਪੈਦਾ ਹੋਇਆ ਸੀ, ਆਖੋ ਸਤਨਾਮ ਸ੍ਰੀ, ਹਨਾ। ਮਰ ਜਾਂਦਾ ਕੀੜਾ, ਮਰੂਗਾ ਕਿਉਂ ਨਾ, ਪਹਿਲਾਂ ਉਹਦੇ ਮਨ 'ਚ ਸੀ ਵੀ ਮੈਂ ਪਹਿਲਾਂ ਘੁੱਟਾਂ ਭਰ ਲਈਆਂ, ਸਾਰਿਆਂ ਤੋਂ ਪਹਿਲਾਂ 100 ਬੰਦਾ, ਮੈਂ ਤਾਂ ਖੜਾ ਸੀ 1 ਨੰਬਰ ਤੇ, ਤੇ ਹੁਣ ਕੀ ਹੋਇਆ, ਹੁਣ 100 ਬੰਦੇ ਦੇ ਮੂੰਹ ਨੂੰ ਲਵਾ ਕੇ ਜਦੋਂ ਫਿਰ ਦੁਬਾਰਾ ਕਿਹਾ ਵੀ ਭਰ ਘੁੱਟਾਂ, ਤੇ ਕੀੜਾ ਮਰ ਗਿਆ। ਅਸਲ ਵਿੱਚ ਆਹੀ ਭੇਦਭਾਵ ਤੁਹਾਡਾ ਖਤਮ ਕਰਨਾ ਸੀ, ਗੱਦ ਕਿ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵੀ ਆਪਸੀ ਭਰਾਵਾਂ ਵਾਂਗੂ ਰਹੋ, ਕੋਈ ਇੱਥੇ ਵੱਡਾ ਨਹੀਂ, ਕੋਈ ਛੋਟਾ ਨਹੀਂ, ਇਨਸਾਨ ਬਣ ਕੇ ਰਹੋ, ਉਹ ਤੁਹਾਡੇ ਭਾਂਡੇ ਇੱਕ ਹੋਣ। ਪਰ ਅੱਜ ਗਜ਼ਬ ਦੀ ਗੱਲ ਹੈ, ਅਸੀਂ ਅੰਦਰ ਤੇ ਸਾਰੇ ਇੱਕ ਹੁੰਦੇ ਹਾਂ, ਬਾਹਰ ਆ ਕੇ ਫਿਰ ਵੱਖੋ ਵੱਖਰੇ ਹੁੰਦੇ ਹਾਂ, ਅੱਗੋ ਸਤਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਨੇ ਕਰਤੇ ਇਕੱਠੇ, ਤੇ ਬੜੀ ਵੱਡੀ ਤਕਲੀਫ ਹੋਈ ਕਿਹਨਾਂ ਨੂੰ? ਪਹਾੜੀ ਰਾਜਿਆਂ ਨੂੰ। ਪਹਾੜੀ ਰਾਜੇ ਸਾਰੇ ਹਿੰਦੂ ਨੇ, ਉਹ ਵਰਨ ਵੰਡ ਵਰਨ ਵਿਵਸਥਾ ਨੂੰ ਮੰਨਣ ਵਾਲੇ ਨੇ, ਉਹ ਕਹਿੰਦੇ ਕਿਵੇਂ ਹੋ ਸਕਦਾ ਜਿਨ੍ਹਾਂ ਨੂੰ ਅਸੀਂ ਸ਼ੂਦਰ ਕਹਿੰਦੇ ਹਾਂ ਉਹਨਾਂ ਨੂੰ ਬਰੋਬਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਬਿਠਾਉਂਦੇ ਨੇ, ਜਿਨ੍ਹਾਂ ਨੂੰ ਅਸੀਂ ਨੀਚ ਕਹਿੰਦੇ ਹਾਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਘੋੜੇ ਚਾੜਦੇ ਨੇ, ਤੇ ਚੇਤੇ ਰੱਖਿਆ ਜੇ ਯੂਪੀ ਦੇ ਵਿੱਚ 5 ਵਾਰ ਦਲਿਤ ਵੋਟ ਲੈ ਕੇ ਸਰਕਾਰ ਬਣੀ ਹੈ, ਤੇ ਅਜੇ ਤੱਕ ਵੀ ਐਸੀ ਘਟਨਾ ਸੁਣਨ ਦੇ ਵਿੱਚ ਆ ਜਾਂਦੀ ਹੈ ਵੀ ਵਿਆਹ ਵਾਲੇ ਦਿਨ ਲਾੜਾ ਘੋੜੇ ਤੇ ਚੜ੍ਹਨ ਲੱਗਾ ਤੇ ਠਾਕਰਾਂ ਨੇ ਰੋਕਤਾ, ਆਖੋ ਸਤਨਾਮ ਸ੍ਰੀ। ਜਿੱਥੇ 5 ਵਾਰ ਦਲਿਤ ਵੋਟ ਲੈ ਕੇ ਸਰਕਾਰ ਬਣੀ ਹੋਵੇ ਨਾ, ਚੇਤੇ ਰੱਖਿਆ ਜੋ ਉੱਥੇ ਵੀ ਵਿਆਹ ਵਾਲੇ ਦਿਨ ਘੋੜੀ ਲੱਗਾ ਚੜ੍ਹਨ ਤੇ ਰੋਕ ਦਿੱਤਾ ਗਿਆ। ਕਹਿਣ ਲੱਗੇ ਪਿੰਡ ਠਾਕਰਾਂ ਦਾ, ਤੇ ਠਾਕਰਾਂ ਦੇ ਪਿੰਡ ਦੇ ਅੰਦਰ ਦਲਿਤ ਘੋੜੀ ਤੇ ਕਿਵੇਂ ਚੜ ਜਾਵੇਗਾ? ਆਖੋ ਸਤਨਾਮ ਸ੍ਰੀ। ਇਹ ਅੱਜ ਦੇ ਹਾਲਾਤਾਂ ਦੀ ਗੱਲ ਕਰਦਾ ਵਾਂ, ਤੇ ਅੰਦਾਜ਼ਾ ਲਾਇਆ ਜੇ ਮੇਰੇ ਗੁਰੂ ਨੇ ਕਦੋਂ ਘੋੜਿਆਂ ਤੇ ਚਾੜਿਆ, ਕਦੋਂ ਹਥਿਆਰ ਬਖਸ਼ੇ, ਹੈ ਕਦੋਂ ਸੱਚੇ ਪਾਤਸ਼ਾਹ ਨੇ ਸਿਰ ਤੇ ਦਸਤਾਰਾਂ ਦਿੱਤੀਆਂ, ਸਾਨੂੰ ਸਮਝਣਾ ਅੱਜ ਪੈਣਾ ਵੀ ਕਿਹੜੇ ਪਾਸੇ ਤੁਰੇ ਫਿਰਦੇ ਆ, ਸਾਡਾ ਤੇ ਆ ਹੀ ਦਰ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਚੇਤੇ ਰੱਖਿਆ ਜੇ ਭਾਰਤ ਦੇ ਸਾਰੇ ਲੋਕੋ, ਆਨੰਦਪੁਰ ਛੱਡਣਾ ਨਾ ਪੈਂਦਾ ਜੇ ਮੇਰੇ ਮਾਲਕ ਆ ਸਿਧਾਂਤ ਛੱਡ ਦਿੰਦੇ, ਪਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੀ ਬਾਂਹ ਫੜੀ ਹੈ ਬਾਂਹ ਨਹੀਂ ਕਦੀ ਛੱਡੀ ਦੀ ਹੁੰਦੀ, ਆਨੰਦਪੁਰ ਭਾਵੇਂ ਛੱਡਣਾ ਪੈ ਜਾਵੇ, ਆਹ ਕਾਰਨ ਬਣਿਆ ਸੀ ਮੇਨ ਆਨੰਦਪੁਰ ਨੂੰ ਘੇਰਾ ਪੈਣ ਦਾ। ਹੁਣ ਸਾਡੇ ਤੇ ਕਿਹਾ ਜਾਂਦਾ ਵੀ ਘੇਰਾ ਪੈ ਗਿਆ, ਕਾਰਨ ਕੀ ਬਣ ਗਿਆ? ਕਹਿੰਦੇ ਭੇਟਾਵਾਂ ਚੜ ਗਈਆਂ, ਪਹਾੜੀਆਂ ਕੋਲੋਂ ਬਰਦਾਸ਼ਤ ਨਾ ਹੋਈਆਂ। ਕਲੀਆਂ ਭੇਟਾਵਾਂ ਦੀ ਗੱਲ ਨਾ ਕਰਿਆ ਕਰੋ, ਉਹਨਾਂ ਨੂੰ ਬੜਾ ਕੁਝ ਬਰਦਾਸ਼ਤ ਨਹੀਂ ਹੋਇਆ, ਤੁਹਾਡਾ ਘੋੜੇ ਚੜ੍ਹਨਾ ਬਰਦਾਸ਼ਤ ਨਹੀਂ ਹੋਇਆ, ਤੁਹਾਡੇ ਹੱਥਾਂ ਵਿੱਚ ਹਥਿਆਰ ਬਰਦਾਸ਼ਤ ਨਹੀਂ ਹੋਇਆ, ਤੁਹਾਡਾ ਚੰਗਾ ਖਾਣਾ ਬਰਦਾਸ਼ਤ ਨਹੀਂ ਹੋਇਆ, ਤੁਹਾਡਾ ਚੰਗਾ ਪਹਿਨਣਾ ਬਰਦਾਸ਼ਤ ਨਹੀਂ ਹੋਇਆ।
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨਾਲ ਪਾ ਲਿਆ ਆਡਾ ਤੇ ਰੋਜ਼ ਦੇ ਜਦੋਂ ਵੇਖਿਆ ਵੀ ਸਾਡੀ ਤੇ ਦਾਲ ਨਹੀਂ ਗਲਦੀ ਤੇ ਫਿਰ ਫਿਰ ਹਕੂਮਤਾਂ ਦਾ ਸਹਾਰਾ ਲੈ ਕੇ ਆਨੰਦਪੁਰ ਨੂੰ ਵੱਡੇ ਘੇਰੇ ਪਾਏ ਹੁਣ ਮੈਂ ਇੱਥੋਂ ਪਾਵਾਂ ਵੀ ਆਨੰਦਪੁਰ ਤੋਂ ਪਾਤਸ਼ਾਹ ਨਿਕਲਦੇ ਆ ਤੇ ਸਮਾਂ ਪਾ ਕੇ ਕੁਝ ਲੋਕ ਐਸੇ ਵੀ ਹੁੰਦੇ ਨੇ ਮੈਨੂੰ ਤੇ ਇੱਥੋਂ ਤੱਕ ਵੀ ਸਮਝ ਪਈ ਵੀ ਆਡੀਅੰਸ ਵੀ ਤਿੰਨ ਤਰ੍ਹਾਂ ਦੀ ਹੁੰਦੀ ਹੈ ਇੱਕ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਪੂਰਨ ਰੂਪ ਵਿੱਚ ਸਹਿਮਤ ਹੁੰਦੇ ਨੇ ਇੱਕ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੁੰਦੇ ਇੱਕ ਹੁੰਦੇ ਨੇ ਵਿਚਕਾਰਲੇ ਜੇ ਤੇ ਤੁਹਾਡੀ ਦਲੀਲ ਚੰਗੀ ਲੱਗੀ ਤੇ ਤੁਹਾਡੇ ਵਾਲੇ ਵਹਿਣ 'ਚ ਬਹਿ ਜਾਣਗੇ ਨਾ ਚੰਗੀ ਲੱਗੀ ਤੇ ਪਾਸੇ ਹੋ ਜਾਣਗੇ ਉਹ ਹੁੰਦਾ ਵਿਚਕਾਰਲੇ ਤੇ ਧਿਆਨ ਦਿਆ ਜੇ ਆਨੰਦਪੁਰ ਦੀ ਧਰਤੀ ਤੇ ਬਹੁਤਿਆਂ ਨੇ ਕਿਹਾ ਕਹਿੰਦੇ ਵੀ ਬੜੇ ਹਮਲੇ ਹੁੰਦੇ ਪਏ ਨੇ ਨੁਕਸਾਨ ਹੁੰਦੇ ਪਏ ਨੇ ਤੇ ਆਪਾਂ ਆਨੰਦਪੁਰ ਛੱਡ ਕੇ ਕਿਉਂ ਨਾ ਚਲੇ ਜਾਈਏ ਆਨੰਦਪੁਰ ਨਗਰ ਵੀ ਬੜਾ ਵਿਹਲਾ ਹੋ ਗਿਆ ਲੋਕ ਆਪਣੇ ਬੱਚੇ ਪਰਿਵਾਰ ਲੈ ਕੇ ਚਾਲੇ ਪਾ ਗਏ ਤੇ ਜਦੋਂ ਘੇਰਾ ਲੰਬਾ ਖੁੰਦਾ ਗਿਆ ਤੇ ਫੌਜਾਂ ਦੇ ਖਰਚੇ ਬੜੇ ਵੱਡੇ ਖੁੰਦੇ ਆ ਜਦੋਂ ਹੁਣ ਖਰਚੇ ਨਾ ਭਰੇ ਗਏ ਤੇ ਉਧਰੋਂ ਔਰੰਗਜ਼ੇਬ ਦੀਆਂ ਲਾਹਨਤਾਂ ਪੈਂਦੀਆਂ ਪਈਆਂ ਨੇ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਇਹ ਤਾਂ ਕੁਛ ਕੁ ਦਿਨਾਂ ਦਾ ਕੰਮ ਹੈ ਤੇ ਇੰਨੇ ਮਖੀਨੀਆਂ ਦਾ ਘੇਰਾ ਖਜ਼ਾਨੇ ਤੇ ਬੋਝ ਪੈ ਰਿਹਾ 2 ਲੱਖ ਦੇ ਲਾਗੇ ਬੰਦਾ ਉੱਥੇ ਜਾ ਵੱਜਿਆ ਤੇ ਚੇਤੇ ਰੱਖਿਆ ਜੇ ਜਦੋਂ ਨਾ ਕੁਛ ਬਣਦਾ ਦੱਸਿਆ ਨਾ ਤੇ ਫਿਰ ਜਿਹੜੇ ਹਿੰਦੂ ਰਾਜੇ ਸੀ ਉਹਨਾਂ ਨੇ ਕਸਮ ਖਾਧੀ ਕਹਿੰਦੇ ਵੀ ਹੁਣ ਤੇ ਇੱਜ਼ਤ ਦਾ ਸਵਾਲ ਹੈ ਆਨੰਦਪੁਰ ਸਾਹਿਬ ਵਿਹਲਾ ਕਰ ਦਿਓ ਤੁਹਾਡੇ ਰਾਹ ਦੇ ਵਿੱਚ ਰੁਕਾਵਟ ਨਾ ਪਏਗੀ 6 ਮਹੀਨੇ ਦੀਆਂ ਰੁਕਾਵਟਾਂ ਖੋਲ ਦਿਆਂਗੇ ਤੁਹਾਡੇ ਰਾਹ ਦੇ ਵਿੱਚ ਰੁਕਾਵਟ ਨਾ ਪਏਗੀ ਵਾਇਆ ਕੀਰਤਪੁਰ ਸਾਹਿਬ ਤੁਸੀਂ ਕਿਸੇ ਕੋਨੇ ਦੇ ਵਿੱਚ ਵੀ ਚਲੇ ਜਾਓ ਪਰ ਹੁਣ ਮੁੱਛ ਦਾ ਸਵਾਲ ਬਣ ਗਿਆ ਆਨੰਦਪੁਰ ਵਿਹਲਾ ਕਰਵਾਉਣਾ ਪੈਣਾ ਤੇ ਸੌਂ ਖਾ ਕੇ ਕਿਹੜੇ ਸਾਰੇ ਸੱਚ ਬੋਲਦੇ ਆ ਆਖੋ ਸਤਨਾਮ ਸ੍ਰੀ ਹੈ ਸੌਂ ਖਾ ਕੇ ਕਿਹੜੇ ਸਾਰੇ ਸੱਚ ਬੋਲਦੇ ਆ ਬੋਲੋ ਬਈ ਮੈਂ ਤਾਂ ਕਹਿੰਦਾ ਹੁੰਦਾ ਜਿਹੜਾ ਬੰਦਾ ਗੱਲ ਗੱਲ ਤੇ ਸੌਂ ਚੁੱਕਿਓ ਤੇ ਭਰੋਸਾ ਕਰਿਆ ਹੀ ਨਾ ਕਰੋ ਮੇਰਾ ਤਾਂ ਮੰਨਣਾ ਇਹ ਹੈ ਨਾਲੇ ਚਲੋ ਮੈਂ ਇੱਕ ਗੱਲ ਕਹਿ ਚੱਲਿਆ ਮੈਂ ਤੁਹਾਡੇ ਪਿੰਡ ਜਿੰਨੇ ਲੀਡਰ ਨੇ ਜਦੋਂ ਜਿੱਤਦੇ ਆ ਤੇ ਚੰਡੀਗੜ੍ਹ ਦੇ ਵਿੱਚ ਸੌਂ ਚੁੱਕ ਸਮਾਗਮ ਹੁੰਦਾ ਬੋਲੋ ਬਈ ਖਾਂਦੇ ਆ ਨਾ ਸੌਂ ਕੀ ਖਾਂਦੇ ਆ ਸੌਂ ਹੈ ਸਾਰਾ ਤੁਹਾਨੂੰ ਪਤਾ ਤੇ ਸੌਂ ਖਾ ਕੇ ਕਿਹੜੇ ਵੀ ਉਹ ਕੰਮ ਨਹੀਂ ਕਰਦੇ ਜਿਹਦੀ ਸੌਂ ਚੁੱਕੀ ਸੀ ਵੀ ਆਹ ਕੰਮ ਨਹੀਂ ਕਰਾਂਗੇ ਸਾਰੇ ਕੰਮ ਕੀਤੇ ਜਾਂਦੇ ਆ ਇਹ ਸੌਂ ਚੁੱਕਣੀ ਜਿਹੜੀ ਹੈ ਨਾ ਇਤਰਾਜ਼ ਨਾ ਕਰਿਆ ਜੇ ਤੇ ਖੇਖਣ ਜਿਹਾ ਬਣ ਕੇ ਰਹਿ ਗਈ ਆਖੋ ਸਤਨਾਮ ਸ੍ਰੀ ਵਾਹਿਗੁਰੂ ਮੈਂ ਕਹਿੰਦਾ ਬੰਦਿਆ ਤੇਰੀ ਜ਼ਬਾਨ ਦਾ ਹੀ ਐਡਾ ਵੱਡਾ ਤਬਾਰਕ ਹੋਵੇ ਤੂੰ ਗੱਲ ਕਰੇ ਤੇ ਸਾਰਾ ਪਿੰਡ ਮੰਨਣ ਨੂੰ ਤਿਆਰ ਹੋ ਜੇ ਇਹ ਤੇ ਤੇਰਾ ਤਬਾਰਕ ਹੋਇਆ ਤੇ ਜੇ ਗੱਲ ਗੱਲ ਤੇ ਮੈਂ ਸ਼ਹਿਰੋਂ ਆਇਆ ਮੈਂ ਸੌਂ ਗੁਰੂ ਦੀ ਨਾ ਇਹਦੇ ਵਿੱਚ ਗੁਰੂ ਦੀ ਸੌਂ ਦਾ ਕੀ ਮਤਲਬ ਹੈ ਤੂੰ ਸ਼ਹਿਰੋਂ ਆਇਆ ਤੇ ਹੈ ਅੱਜ ਮੈਂ ਸ਼ਹਿਰੋਂ ਆਇਆ 10 ਗੱਟੇ ਖਾਦ ਦੇ ਆਉਂਦੀ ਸੌਂ ਗੁਰੂ ਦੀ ਲੈ ਇਹ ਮੈਨੂੰ ਸਮਝ ਨਹੀਂ ਆਈ ਵੀ 10 ਗੱਟੇ ਖਾਦ ਦਾ ਗੁਰੂ ਦੀ ਸੌਂ ਨਾਲ ਕੀ ਸੰਬੰਧ ਹੈ ਤੇਰਾ ਬਈ ਹਕੀਕਤ ਹੈ ਤੇ ਪਰ ਕਈਆਂ ਦੀ ਬੜੀ ਭੈੜੀ ਆਦਤ ਹੈ ਕੋਈ ਗੱਲ ਕਰਨਗੇ ਨਾ ਤੇ ਗੁਰਦੁਆਰੇ ਦੇ ਗੁੰਬਦ ਦਲ ਨੂੰ ਕਰਨਗੇ ਲੈ ਗੁਰੂ ਘਰ ਨੂੰ ਹੱਥ ਕੀਤਾ ਮੈਂ ਆਪਣੇ ਪਿੰਡਾਂ ਵਿੱਚ ਤੇ ਆਮ ਚੱਲਦਾ ਬੋਲੋ ਬਈ ਕਦੀ ਵੀ ਉਸ ਬੰਦੇ ਤੇ ਤਵਾਰ ਨਾ ਕਰਿਆ ਜੇ ਜਿਹੜਾ ਗੱਲ ਗੱਲ ਤੇ ਕਸਮਾਂ ਤੇ ਸੋਹਾਂ ਦਾ ਸਹਾਰਾ ਲਵੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਨਾ ਕਰਿਆ ਕਰੋ ਤਬਾਰ ਬੰਦੇ ਦਾ ਕਿਰਦਾਰ ਹੀ ਐਸਾ ਹੋਵੇ ਤੁਸੀਂ ਗੱਲ ਕਰੋ ਲੋਕ ਕਹਿਣ ਨਾ ਵੀ ਨਾ ਫਲਾਣੇ ਬੰਦੇ ਨੇ ਗੱਲ ਕਹੀ ਹੈ ਗੱਲ ਖਰੀ ਹੋਣੀ ਹੈ ਆਖੋ ਸਤਨਾਮ ਸ੍ਰੀ ਵਾਹਿਗੁਰੂ ਫਲਾਣੇ ਬੰਦੇ ਨੇ ਗੱਲ ਕੀਤੀ ਹੈ ਇਹਦੀ ਗੱਲ ਦੇ ਵਿੱਚ ਵਜਨ ਹੋਣਾ ਪਰ ਸਾਨੂੰ ਸੋਹਾਂ ਦਾ ਸਹਾਰਾ ਕਿਉਂ ਲੈਣਾ ਪੈ ਰਿਹਾ ਪਰ ਖਿਆਲ ਕਰਿਆ ਜੇ ਜਾਣਦੇ ਤੇ ਮੇਰੇ ਮਾਲਕ ਵੀ ਨੇ ਵੀ ਇਹ ਬੜੀ ਗਿਰੀ ਜੀ ਹਰਕਤ ਕਰਨਗੇ ਪਰ ਨਾਲ ਦੇ ਜਿਹੜੇ ਸੀ ਨਾ ਉਹ ਕਹਿੰਦੇ ਸੱਚੇ ਪਾਤਸ਼ਾਹ ਵੇਖੋ ਹਕੂਮਤਾਂ ਜੇ ਆਪਾਂ ਨੂੰ ਖੁੱਲ੍ਹ ਦੇਣ ਨੂੰ ਤਿਆਰ ਨੇ ਤੇ ਕਿਰਪਾ ਕਰਕੇ ਹੁਣ ਤੁਸੀਂ ਵੀ ਤੇ ਮੰਨ ਜਾਓ ਨਾ ਇੰਨਾ ਆਪਾਂ ਅੱਗੇ ਨੁਕਸਾਨ ਕਰਵਾ ਲਿਆ ਆਨੰਦਪੁਰ ਵਿਹਲਾ ਹੋ ਗਿਆ ਬਰਬਾਦੀ ਦੇ ਕਗਾਰ ਤੇ ਆ ਤੇ ਪਾਣੀ ਦਾ ਨਾਲਾ ਵੀ ਅਗਲਿਆਂ ਨੇ ਬੰਦ ਕਰਤਾ ਹੁਣ ਤੇ ਪਿਆਸ ਨਾਲ ਵੀ ਮਰਾਂਗੇ ਤੇ ਭੁੱਖ ਨਾਲ ਵੀ ਮਰਾਂਗੇ ਪਾਤਸ਼ਾਹ ਕਹਿੰਦੇ ਨਹੀਂ ਹਕੂਮਤ ਦੇ ਅੱਗੇ ਗੋਡੇ ਟੇਕਣ ਨਾਲੋਂ ਲੜ ਕੇ ਮਰਨਾ ਠੀਕ ਹੁੰਦਾ ਜੇ ਆਖੋ ਸਤਨਾਮ ਸ੍ਰੀ ਗੋਡੇ ਟੇਕਣ ਦੇ ਨਾਲੋਂ ਲੜ ਕੇ ਮਰਨਾ ਠੀਕ ਹੁੰਦਾ ਜੇ ਨਹੀਂ ਪਾਤਸ਼ਾਹ ਬੇਨਤੀ ਮੰਨੋ ਹੁਣ ਤੇ ਹਕੂਮਤ ਬਾਹਰੋਂ ਮਨਿਆਦੀ ਵੀ ਕਰਨ ਲੱਗ ਪਈ ਹੁਣ ਤੇ ਹਿੰਦੂ ਰਾਜਿਆਂ ਨੇ ਗਾਂ ਦੀ ਸਹੁੰ ਖਾ ਲਈ ਹੈ ਤੇ ਜਿਹੜੇ ਸਾਰੇ ਮੁਸਲਮਾਨ ਉਹਨਾਂ ਨੇ ਸੱਚੇ ਪਾਤਸ਼ਾਹ ਕੁਰਾਨ ਦੀਆਂ ਕਸਮਾਂ ਖਾ ਲਈਆਂ ਦੱਸੋ ਇਹਦੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ ਬੰਦੇ ਦਾ ਕੋਈ ਧਰਮ ਮਾਨ ਵੀ ਤੇ ਹੁੰਦਾ ਹੈ ਨਾ ਧਿਆਨ ਦਿਆ ਜੇ ਪਾਤਸ਼ਾਹ ਕਹਿੰਦੇ ਵੀ ਦੇਖੋ ਮੈਨੂੰ ਤੇ ਅਹਿਸਾਸ ਹੈ ਪਰ ਜੇ ਹੁਣ ਤੁਸੀਂ ਸਾਰੇ ਕਹਿ ਰਹੇ ਹੋ ਤੇ ਪਾਤਸ਼ਾਹ ਕਹਿੰਦੇ ਚਲੋ ਰਾਤ ਦਾ ਵਕਤ ਹੈ ਵਾਇਆ ਕੀਰਤਪੁਰ ਸਾਹਿਬ ਆਪਾਂ ਚਾਲੇ ਪਾਵਾਂਗੇ ਅਜੇ ਕੀਰਤਪੁਰ ਸਾਹਿਬ ਵੀ ਨਹੀਂ ਸੀ ਆਪਣੇ ਕਿਹੜੀਆਂ ਸੌਹਾਂ ਕਿਹੜੀਆਂ ਕਸਮਾਂ ਕਿਹੜੀ ਸੁਗੰਧ ਟੰਗ ਕੇ ਛਿੱਕੇ ਤੇ ਅਗਲਿਆਂ ਨੇ ਪਾ ਘੇਰਾ ਲਿਆ ਆਖੋ ਸਤਨਾਮ ਸ੍ਰੀ